You are listening to The Harchinder Gill Show, Rams Punjabi, only on 1350 AM. जी दोस्तों, एक बार फिर थोड़ा बहुत बहुत स्वागत है। इस वेले समा हो चुका है 3:18, साढ़े थोड़ा साथ 2 बजे तो लैके 5 बजे तक 1350 AM के उपर तुसी हरजिंदर गिल शो मंडे टू फ्राइडे सुनते हो। और जिवें थोड़ी देर पहला गल कर रहे थे कि साढ़े नाल अज नवदीप बैंस होरी जिहड़े कि फॉर्मर इनोवेशन साइंस एंड इंडस्ट्री मिनिस्टर वो साढ़े नाल ने इस वेले। तो उन्होंने एक कल कह ली कि इस तरह की अनाउंसमेंट की जिदे नाल सारे पासे खास तौर के उत्ते पोलीटिकल हल्कों की गल करिए तो बहुत वड्डे पद्धर के उपर जे सीधे शब्दों कहना हो तरह का भूचाल लिया है। कारण की होया, बहुत तरह दिया अलग अलग गल्लां साढ़े सामने आ रही ने। लोग आपो अपने तरीकों के नाल सोच रहे होणगे कि की कारण होया, कोई कुछ कह रहा, कोई कुछ कह रहा। नवदीप बैंस होरां ने बेशक अपनी ऑफिशियल स्टेटमेंट भी जारी कर दी सी अपने अलग अलग सोर्सिज़ दे नाल, और उस अनाउंसमेंट नूं भी साढ़े स्रोतियां ने दोस्तों ने सुन लिया होना। पर अज जिहड़े साढ़े लिसनर्स ने उन्हां दे नाल असीं साढ़े नाल रूबरू होण जा रहे हैं नवदीप बैंस होरी फोन लाइन के जरिए, तो उन्होंने नाल गलबात करते हैं। तो उन्होंने कोलों ही फर्स्ट हैंड इनफॉर्मेशन थोड़े तक पहुँचती करते हैं, पुछते हैं उन्होंने कोलों कि एडा वड्डा फैसला जिहड़ा जी की कारण होए, उहदे पिछे एक्चुअल दे विच की सी, क्योंकि कुछ गल्लां शायद जदों ऑफिशियल तौर दे उत्ते असीं कोई स्टेटमेंट लिखते हैं जां सुणाउंदे हैं जां पढ़ते हैं तो उत्थे कुछ लिमिटेशनस हुंदियां ने। सो अज इन्होंने भी कहा कि गिल साहब कोई गल नहीं, खुल्लियां गल्लां बातां करते हैं, पुछो जरा। नवदीप जी, सब तो पहलां तुहाडा बहुत बहुत स्वागत है जी। अपनी सर्विसेज या अपना एक प्रभाव इस तरह का बनावा जां अपने जिहड़े लोक ने अपनी अलग अलग कंस्टिट्यूएंसीज की गल कर लीए या फिर अपने जिहड़ी टीम हुंदी है इमीडिएट टीम मैंबर्स की गल कर लीए या जिहड़े कोई होर एक्सपैक्टेशनज नाल जदों एंबिशनज नूं नाल अगे कैरी करदे हुए असीं तुरदे हाँ तां उह फिर सिर्फ और सिर्फ यह मकसद नहीं हुंदा कि मैं एक वारी जितना, उहदी कोशिश हुंदी है कि मैं इस तरह का कोई मुकाम हासिल करा कि एक वारी तो बाद दो वारी तीन वारी या फिर पौडा दर पौडा अगे वधदा जावां। और तुसीं एक इहो जिही स्टेज दे उपर ऑलरेडी पहुँच गए सी पिछले लंबे समय तो, जिस तरह की मेहनत दे नाल, जिस तरह के अपने एक वक्रे स्टाइल दे नाल तुसीं जिस पोजिशन ते हो इस वेले, नैक्सट टू प्राइम मिनिस्टर कहा जाता रहा। और ईवन इतने तक भी लोग गल करते रहे कि जेकर कितने आने वाले टाइम कोई एथनिक भाईचारे के कोई चेहरा हो सकता जिहड़ा प्राइम मिनिस्टर का दावेदार हो सकता लिबरल पार्टी वालों तो वह नवदीप बैंस हो सकता। तो सवाल एक बहुत वड्डा कल तुसीं जिहड़ा सी ओह खड़ा कर दिता है कि नवदीप होरां नूं इस तरह कदी नहीं लग्या। First of all, VG, thank you very much. Tusi mainu mauka ditta. Main sab to pehlo jehde apne mere supporters ya volunteers ya the community de vich jehde bhai chara jinna ne mera saath ditta, main unna da tah dilo dhanwad di haan. Main ji itthe pahunchiya vi haan, je mainu siyasat ch vi mauka milya, je mainu lokan di seva karan da mauka milya, is karke milya kyunki so many people supported me from day one. 17 saal ho gaye mainu siyasat de vich, 2004 de vich shuru kiti si ye journey. एंड 6 इलेक्शन हिस्सा पाया, 5 इलेक्शन जीते ते हारे भी जी। सो जीत भी देखी तो हार भी देखी जी। एंड छुट्टियां दे समय दे विच मैनू मौका मिलिया वीर जी अपने परिवार दे नाल टाइम स्पेंड करन नूं, क्योंकि पिछले साल तुसीं नोटिस कीता ना काफी बिजी सीगे असीं पेंडेमिक करके, काफी इशूज दे नाल असीं कनेक्टेड सीगे जी। एंड हॉलीडेज दे विच मेरे को 2 बेटियां आ, नानकी ते कृपा, उन्हां दा नाम नानकी वड्डी आ 13 साल दी ते कृपा कौर हैगी आ 10 साल दी जी। तो जो बच्चे ने बैठ के गलबात की तो मैं आने वाले साल बारे गलबात की कि इलेक्शन हो सकती है, पक्का नहीं पता कदों होगी इलेक्शन, पर उम्मीद हैगी माइनोरिटी गवर्नमेंट करके कि इलेक्शन के चांसेस है जी। तो मेरी बड़ी बेटी ने कहा कि लो डैड कि जो तुम फिर खड़े होंगे तो फिर जीतते हैं, बाय द टाइम यू डन विद पॉलिटिक्स गुड चांस दैट आई विल बी ऑफ टू यूनिवर्सिटी। एंड मैं अपनी वाइफ ने भी गल की कि किन्ने बर्थडे मिस किए, किन्ने पेरेंट टीचर इंटरव्यूज मैं मिस कीतिया। एंड सो मैं सोचा वाइफ ने गलबात कर दे कि 17 साल हो गया, लोगों ने इन्ना साथ दिता, इन्ना कुछ देखिया, पर जरा बच्चों के नाल टाइम स्पेंड करना ये भी बहुत जरूरी है। सो यू नो माई वाइफ एंड आई वी टॉक्ड अबाउट दिस विद द किड्स एंड आई केम टू दिस डिसीजन। सौखा डिसीजन नहीं सी जी, इट्स अ हार्ड डिसीजन जी। जिदा तुसीं मैंशन किया कि बड़े सालों की मेहनत करके इतने तक पहुंचे हैं, लोगों ने इन्ना साथ दिता इतने तक पहुंचे हैं, बट मैंने कभी मन च यह नहीं कि मैं लाइफ लोंग पॉलिटिशियन होऊंगा। एंड फॉर मी फैमिली मैटर, सो जो डिसीजन इस करके लिया कि आई वांट टू स्पेंड मोर टाइम विद माय एल्डर डॉटर नानकी एंड माय यंगर डॉटर कृपा।
जी अच्छा नवदीप जी जदों पॉलिटिक्स दे विच आए सी तुसी थोड़ा जा टच बेस ऑलरेडी करता वाकई उदों भी लगदा सी कि एक या दो टर्म्स तक ही रहना इस पासे नूं इट्स टफ टू से वीडियो तुसी यंग हुंदे आ उदों 26 साल दा सीगा तां उदों जदों 40 साल दी उम्र तक सोचदे सी कि बड़ा लंबा समां लगदा सी पर समां तां बहुत छेती लंघ गया द इयर्स फ्लू बाय यंग एज च उदों बड़े एस्पिरेशन सीगे उदों पॉल मार्टिन दे समें दे विच पार्लियामेंट्री सैक्रेटरी दी मैनूं जिम्मेवारी दित्ती गई सीगी एंड आई फेल्ट वेरी ऑनर्ड बट और तो उस तों बाद फिर एकदम असीं साडी सरकार सीगी जिहड़ी सीगी हार गई एंड असीं ऑपोजिशन चल गए इन ऑपोजिशन च रीबिल्ड करते 2011 च इलेक्शन भी हारी तो इट वॉज टफ टू सी कि लिबरल पार्टी का क्या की फ्यूचर होना है उदों फिर जस्टिन ट्रूडो नाल काम करन लगे मुड़ के रीबिल्ड की पार्टी तो अज इत्थे तक पहुंचे हैं तो मेरा भाव एक कहना बड़े अप एंड डाउन देखे आ एंड लाइफ भी अनप्रडिक्टेबल है तो पॉलिटिक्स भी बड़ी अनप्रडिक्टेबल है बट नो डाउट जो मैं पॉलिटिक्स विच बढ़िया सीगा यंग एज च सीगा एंड मेरा गोल सीगा कि आई वुड सर्व मल्टीपल टर्म्स डावांडोल सी हालात ते पता नहीं सी के की बनना की भविख होना गया के जदों कोई उदों एक्चुअली उदों एक्चुअली पार्टी स्ट्रांग सी वी जी उदों जदों पॉल मार्टिन प्राइम मिनिस्टर सीगे ना ए अपनी कॉमरी स्कैंडल तो पहलों की गल आ उदो पोल नंबर काफी स्ट्रोंग सीगे एंड उम्मीद सीगा कि मेजोरिटी सरकार बनूगी 2004 की गल कर रहा जी पर अगेन जिदा मैं तुहानू मेंशन कीता पॉलिटिक्स इज सो अनप्रडिक्टेबल एंड अल्टीमेटली ही डिड मिनोरिटी गवर्नमेंट एक टर्म बनी सी तो फिर दूजी इलेक्शन वो हार गए राइट अच्छा नवदीप होरां ने जिस तरीके दे नाल अपने आप नूं कैरी कीता पोलिटिकली जदों असीं देखदे हां तां एक एक गोल सैट करन दे लई एक माइंड सैट करन दे लई एक एक रेफरेंस सैट करन दे लई जां फिर एक तरह दे नाल एक गाइड की तरह एक मेंटर की तरह तुसीं बहुत सारे जिहड़े पोलिटिकली अपने आप नूं लैके आउणा चाहुंदे होणगे लड़के लड़कियां ओह एक एक इहो जिही उहनां दी नज़र तुहाडे उपर लगी हुई सी कि असीं इहनां दी गाइडेंस दे विच इहनां दी मेंटरशिप दे विच अग्गे वधणा है की सोचदे हो उहनां बारे तुसीं Well, I'm honored ke people look up to me. Main apne apni kismat wala samjha ki mainu inne badhiya lokan naal seva karan da mauka milya. And theek hai, I'm no longer a minister. I'm still a member of parliament for Mississauga Malton until the next election. And I will continue to jithe vi mainu mauka milya, jithe vi lok chahunde, I will do my best to mentor young people. Jadon main 26 saal da siga, mainu kaafi lokan ne help kiti, mentorship diti, guidance diti. तो मैं महसूस करता हूँ मेरे तजर्बे तो बात एंड ऑल द एक्सपीरियंस दैट आई हैव गेन्ड आई वांट टू शेयर दैट विद द नेक्स्ट जनरेशन एंड इस गल मैं जरूर सहमत हैगा कि मैंने 17 साल मौका मिलया मैं सियासत इन्ना चिर रहा है तो जिहड़े हुण आने वाली जनरेशन है द यंगर पीपल दे आर गेटिंग इनवॉल्वड इन पॉलिटिक्स एंड आई वुड लव टू हेल्प देम एंड सपोर्ट देम सो दोस्तों एक बार फिर दस दें साडे नाल इस वेले नवदीप बैंसुरी जिहड़े कि फॉर्मर इनोवेशन साइंस एंड टेक्नोलॉजी मिनिस्टर इंडस्ट्री मिनिस्टर उन्होंने नाल साडी विशेष गलबात हो रही है और जिहड़े इन्हां दे पोर्टफोलियो दी असीं नवदीप जी थोड़ा जिहा मैं जरूर तुहाडे तों जानना चाहांगा जदों तुहाडे तुहाडी पावर की गल करदे आ सीधे शब्दां च जदों असीं जे इहनूं साडी पंजाबी लैंग्वेज दे विच गल करना होवे तां जिहड़ा पावर शब्द यूज किया जांदा तुसीं उह पावर हंडाई है कोई मन्ने ना मन्ने कोई सामने होवे ना होवे प्रैक्टिकली जदों असीं मीडिया दे विच वी विचरदे आ उहदा इनफ्लुएंस किस तरह दा उहदे विच वी थोड़ी देर तक गल करदे आ पर उस पावर का जिहड़ा यूज है जां फिर उस पावर का कई बार लोग कुछ कह देंदे ने कि नशा भी हुंदा है उस पावर का सरूर भी हुंदा उस पावर की रिस्पोंसिबिलिटी भी हुंदी है तुसी किवें लिया उस अपनी पोजीशन नूं वीर जी आई वॉज इलैक्टेड एज एन एम पी नॉट एज ए मिनिस्टर तो एक गल बड़ी जरूरी है समझने कि जे मैनूं मौका मिलिया आ पब्लिक लाइफ च लोगों ने मैनूं वोट पा के एज ए मैंबर ऑफ पार्लीमेंट भेजिया तो मैं कदे भी अपने इलाके नूं नहीं भुलिया कदे भी जिहड़े लोगों ने मैनूं भेजिया मैं कोशिश की जिन्ना भी अच्छी हिम्मत सी उद्यम सी सोच सीगी उसके मुताबिक मैं लोगों की सेवा की एंड लोग एक चीज सानूं मनना पैना आ कि लोग बंदे की भी कदर करते पर कुर्सी की भी करते अज मैं नो लॉन्गर मिनिस्टर हाँ तो जिहड़े हुण सारे बिजनेसिस या जो स्टेक होल्डर्स या जो होर बंदे वह हुण नवें मिनिस्टर नूं एंगेज कर रहे मैनूं नहीं फोन कॉल आ रही वह नवें मिनिस्टर नूं आ रही है क्योंकि वह पोजिशन की कदर है एंड मैं अपने आप नूं किस्मत वाला समझना कि मैनूं यह मौका मिलिया टू हैव दैट पोजिशन फॉर 5 years एज द मिनिस्टर ऑफ इनोवेशन साइंस एंड इंडस्ट्री जिसके मुताबिक मैं लोगों नूं हैल्प कर सकता क्रिएट इकोनॉमिक कंडीशनस क्रिएट जॉब्स क्रिएट ऑपरचुनिटीज फॉर यंग पीपल को ऑपोजिशन हैल्प
help kids in kindergarten to grade 12 with coding, help businesses grow. So it asks a lot to the which especially unemployment rate. Coffee day, yes, before the pandemic, we had a strong economy. ਜਿਹੜੇ ਅਸੀਂ ਵਾਅਦੇ ਕੀਤੇ ਸੀ 2015 ਵਿੱਚ ਉਹ ਨਿਭਾਉਣ ਲੱਗੇ ਸੋ ਮੇਰਾ ਭਾਵ ਇਹ ਕਹਿਣਾ ਹੈ ਕਿ ਇਹ ਜਿਹੜੀ ਪੋਜੀਸ਼ਨ ਹੁੰਦੀ ਹੈ ਜੇ ਤੁਸੀਂ ਨਸ਼ਾ ਕਹਿੰਦੇ ਆ ਜਾਂ ਪਾਵਰ ਕਹਿੰਦੇ ਆ ਇਹਦਾ ਇੱਕੋ ਇੱਕ ਨਿਸ਼ਾਨਾ ਹੋਣਾ ਚਾਹੀਦਾ ਵਿਚ ਇਜ਼ ਟੂ ਸਰਵ ਪੀਪਲ ਐਂਡ ਆਈ ਵਾਜ਼ ਵੈਰੀ ਲੱਕੀ ਟੂ ਹੈਵ ਦੈਟ ਓਪਰਚੁਨਿਟੀ ਰਾਈਟ ਅੱਛਾ ਰਮਜੀ ਜੀ ਜਦੋਂ ਹੁਣ ਤੁਸੀਂ ਰਿਜ਼ਾਈਨ ਕੀਤਾ ਇਹ ਫੈਸਲਾ ਜਿੱਦਾਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਜਾਂ ਪਰਿਵਾਰ ਨੇ ਕਾਫੀ ਲੰਬਾ ਸਮਾਂ ਪਹਿਲਾਂ ਤੋਂ ਸੋਚਿਆ ਹੋਇਆ ਸੀ ਡਿਸਕਸ਼ਨਸ ਹੋਈਆਂ ਪਲੈਨਿੰਗ ਹੋਈ ਫਿਰ ਤੁਸੀਂ ਡਿਸਾਈਡ ਕੀਤਾ ਪਰ ਇਹ ਟਾਈਮਿੰਗ ਜਿਹੜੀ ਹੈ ਬੀਤੇ ਕੱਲ ਇਹ ਫੈਸਲਾ ਕਰਨਾ ਕੋਈ ਖਾਸ ਕਾਰਨ ਰਿਹਾ ਹੋਵੇ ਇਸ ਟਾਈਮਿੰਗ ਦਾ ਸੋ ਜਿੱਦਾਂ ਮੈਂ ਤੁਹਾਨੂੰ ਮੈਂਸ਼ਨ ਕੀਤਾ ਵੀਰ ਜੀ ਕਿ ਮਿਨੋਰਟੀ ਗਵਰਨਮੈਂਟ 'ਚ ਆ ਇਸ ਸਾਲ ਗੁੱਡ ਚਾਂਸ ਹੈ ਆਈ ਡੋਂਟ ਨੋ ਫੋਰ ਸ਼ੋਰ ਬਟ ਪ੍ਰੋਬੇਬਿਲਿਟੀ ਹੈਗੀ ਦੇਰ ਮੇ ਬੀ ਐਨ ਇਲੈਕਸ਼ਨ ਐਂਡ ਮੈਂ ਜਦੋਂ ਡਿਸਾਈਡ ਕੀਤਾ ਕਿ ਮੈਂ ਅਗਲੀ ਇਲੈਕਸ਼ਨ 'ਚ ਨਹੀਂ ਰਨ ਕਰਨਾ ਫਿਰ ਮੈਂ ਇਹ ਵੀ ਮਹਿਸੂਸ ਕਰਦਾ ਸੀਗਾ ਕਿ ਡਜ਼ ਨਾਟ ਮੇਕ ਸੈਂਸ ਦੈਟ ਆਈ ਸ਼ੁਡ ਬੀ ਇਨ ਕੈਬਨਿਟ ਓਕੇ ਵੀ ਵਾਂਟ ਕੈਬਨਿਟ ਮਿਨਿਸਟਰਸ ਦੈਟ ਵਿਲ ਬੀ ਰਨਿੰਗ ਐਜ਼ ਕੈਂਡੀਡੇਟਸ ਸੋ ਜਦੋਂ ਮੇਰੀ ਪ੍ਰਾਈਮ ਮਿਨਿਸਟਰ ਨਾਲ ਗੱਲਬਾਤ ਹੋਈ ਤਾਂ ਉਹਨੇ ਮੈਂ ਦੱਸਿਆ ਕਿ ਆਮ ਨਾਟ ਰਨਿੰਗ ਅਗੇਨ ਮੈਂ ਇਹ ਵੀ ਕਿਹਾ ਕਿ ਆਈ ਸ਼ੁਡ ਸਟੈਪ ਡਾਊਨ ਫਰੋਮ ਕੈਬਨਿਟ ਗਿਵ ਸਮਵਨ ਐਲਸ ਦੀ ਓਪਰਚੁਨਿਟੀ ਠੀਕ ਹੈ ਐਂਡ ਆਮ ਸੋ ਹੈਪੀ ਜਿਹੜਾ ਮੇਰਾ ਕੋਲੀਗ ਹੈ ਇਸ ਇਲਾਕੇ ਤੋਂ ਰੀਜਨ ਪੀਓ ਤੋਂ ਓਮਰ ਅਲਗਾਵਰਾ ਉਹਨੂੰ ਮੌਕਾ ਦਿੱਤਾ ਗਿਆ ਟੂ ਸਿਟ ਇਨ ਕੈਬਨਿਟ ਟੂ ਰੈਪ੍ਰੈਜ਼ੈਂਟ ਦਿਸ ਰੀਜਨ ਐਂਡ ਹੀ ਇਜ਼ ਵੈਰੀ ਕੇਪੇਬਲ ਵੈਰੀ ਸਟਰੋਂਗ ਇੰਡੀਵਿਜੁਅਲ ਕਾਫੀ ਮਿਹਨਤੀ ਆ ਉਹਨੂੰ ਮੈਂ ਕਾਫੀ ਸਮੇਂ ਤੋਂ ਜਾਣਦਾ ਹਾਂ ਐਂਡ ਹੀ ਵਿਲ ਡੂ ਅ ਗ੍ਰੇਟ ਜੌਬ ਠੀਕ ਹੈ ਅੱਛਾ ਨਵਦੀਪ ਜੀ ਜਿਹੜੇ ਤੁਹਾਡੇ ਵਿਰੋਧੀ ਨੇ ਜਾਂ ਈਵਨ ਕਈ ਵਾਰ ਇਹ ਵੀ ਹੁੰਦਾ ਕਿ ਆਪਣੀ ਪਾਰਟੀ ਦੇ ਵਿੱਚ ਵੀ ਕਈ ਵਾਰ ਤੁਹਾਡੀ ਕਿਸੇ ਨਾ ਕਿਸੇ ਤਰ੍ਹਾਂ ਦੀ ਕਈ ਵਾਰ ਲੱਗ ਰਿਹਾ ਹੁੰਦਾ ਕਿ ਯਾਰ ਸ਼ਾਇਦ ਨਵਦੀਪ ਹੁਰੀ ਸਾਡੇ ਲਈ ਕੋਈ ਨਾ ਕੋਈ ਚੈਲੰਜ ਨੇ ਜਾਂ ਸਾਨੂੰ ਅੱਗੇ ਨਹੀਂ ਵਧਣ ਦੇ ਰਹੇ ਜਾਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਦੇ ਕੋਲੋਂ ਖਤਰਾ ਹੈ ਪ੍ਰੈਕਟੀਕਲੀ ਜਦੋਂ ਅਸੀਂ ਪੋਲੀਟੀਕਲ ਸਿਨੈਰੀਓ ਦੇਖਦੇ ਹਾਂ ਕਦੀ ਇਸ ਤਰ੍ਹਾਂ ਤੁਹਾਨੂੰ ਫੀਲ ਹੋਇਆ ਹੋਵੇ ਇਹ ਸਰ ਮੈਨੂੰ ਨਹੀਂ ਭਾਅ ਜੀ ਇਹ ਸਿਆਸਤ 'ਚ ਸ਼ੁਰੂ 'ਚ ਇਹ ਗੱਲਾਂ ਚੱਲਦੀਆਂ ਆ ਰਹੀਆਂ ਆ ਤੇ ਇਹ ਮੇਰੇ ਮਰਨ ਤੋਂ ਬਾਅਦ ਵੀ ਇੱਦਾਂ ਚੱਲਦੀਆਂ ਰਹਿਣੀਆਂ ਆ ਦਿਸ ਇਜ਼ ਪਾਰਟ ਆਫ politics I think this is part of life a parivaran ch vi hunda ya ji assi jadon from a spiritual perspective dekh rahe assi home di gall karde ha so jehri ego hai sade saryan de vich mere vich vi hai ji right. and so I think it's important to note ke ego karke ja sade human behavior karke naturally tonu competition tusi agge tarakki karna chahunde ha and you feel frustrated je tonu lagda tade koi class hai je tade koi naal hai but if you take a step back ਜੇ ਮੈਂ ਆਪਣੀ ਲਾਈਫ ਨੂੰ ਇਵੈਲੂਏਟ ਕਰਦਾ ਹਾਂ ਆਪਣੇ ਕਰੀਅਰ ਨੂੰ ਦੇਖਦਾ ਹਾਂ ਮੈਂ ਸਿਰਫ ਆਪਣੇ ਸਪੋਰਟਰਸ ਦਾ ਨਹੀਂ ਧੰਨਵਾਦ ਕਰਨਾ ਚਾਹੁੰਦਾ ਬਟ ਜਿਹੜੇ ਤੁਸੀਂ ਕਿਹਾ ਸੀ ਜਿਹੜੇ ਵਿਰੋਧੀ ਹੋਣ ਜਾਂ ਸ਼ੁਕਰ 'ਚ ਅਸੀਂ ਕਹੀਦਾ ਜਿਹੜੇ ਲੱਤਾਂ ਖਿੱਚਣ ਵਾਲੇ ਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿਉਂਕਿ ਜਦੋਂ ਤੁਸੀਂ ਪੋਲਿਟਿਕਸ ਦੇ ਵਿੱਚ ਆ ਯੂ ਨੀਡ ਅਕਾਊਂਟੇਬਿਲਿਟੀ ਠੀਕ ਹੈ ਯੂ ਨੀਡ ਐਨ ਆਪੋਜੀਸ਼ਨ ਯੂ ਨੀਡ ਪੀਪਲ ਵਿਦ ਡਿਫਰੈਂਟ ਓਪੀਨੀਅਨਸ ਤਾਂ ਹੀ ਤੁਸੀਂ ਸਟਰੋਂਗਰ ਬੈਟਰ ਤਰੱਕੀ ਕਰ ਸਕਦੇ ਹਾਂ ਜੇ ਤੁਹਾਡੇ ਸਾਰੇ ਨਾਲ ਸਾਥ ਹੈ ਐਵਰੀਥਿੰਗ ਇਜ਼ ਈਜ਼ੀ ਦੈਨ ਯੂ ਡੋਂਟ ਵੈਲਿਊ ਯੋਰ ਫਰੈਂਡਸ਼ਿਪਸ ਜੀ ਐਂਡ ਵੀ ਲਿਵ ਇਨ ਅ ਡੈਮੋਕ੍ਰੇਸੀ ਵੇਅਰ ਯੂ ਗੋਇੰਗ ਟੂ ਹੈਵ ਡਿਫਰੈਂਸਸ ਐਂਡ ਇਹ ਚੰਗੀ ਚੀਜ਼ ਹੈ ਆਈ ਥਿੰਕ ਇਟਸ ਹੈਲਥੀ ਯੂ ਹੈਵ ਐਨ ਇੰਡੀਪੈਂਡੈਂਟ ਮੀਡੀਆ ਯੂ ਹੈਵ ਆਪੋਜੀਸ਼ਨ ਪਾਰਟੀਜ਼ ਹੋਲਡਿੰਗ ਦ ਗਵਰਨਮੈਂਟ ਟੂ ਅਕਾਊਂਟ ਮੈਂ ਆਪੋਜੀਸ਼ਨ 'ਚ ਵੀ ਦੇਖਿਆ ਵੀਰ ਜੀ ਸਰਕਾਰ 'ਚ ਵੀ ਦੇਖਿਆ ਹਾਰ 'ਚ ਵੀ ਦੇਖਿਆ ਸੋ ਮੈਂ ਕਾਫੀ ਮੈਂ ਆਪਣੇ ਲਾਈਫ ਦੇ ਐਕਸਪੀਰੀਅੰਸ ਮੁਤਾਬਿਕ ਦੱਸ ਰਿਹਾ ਕਿ ਜੇ ਹੁਣ ਮੈਂ ਸੋਚਦਾ ਹਾਂ I am so grateful not only to my friends but to my foes ਜਿਹੜੇ ਤੁਸੀਂ ਵਿਰੋਧੀ ਨੇ ਵੀ ਕਿਹਾ ਹੈ ਨਾ ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿਉਂਕਿ ਉਹਨਾਂ ਕਰਕੇ ਮੈਂ ਆਪਣੇ ਆਪ ਨੂੰ ਵੀ ਆਈ ਟੂ ਬੀ ਅਕਾਊਂਟੇਬਲ ਆਈ ਟੂ ਡੂ ਮਾਈ ਹੋਮਵਰਕ ਐਂਡ ਆਈ ਹੈਡ ਟੂ ਪੇ ਅਟੈਂਸ਼ਨ ਐਂਡ ਆਈ ਥਿੰਕ ਦੈਟ ਮੇਡ ਮੀ ਏ ਬੈਟਰ ਪਰਸਨ ਐਂਡ ਅ ਬੈਟਰ ਪੋਲੀਟੀਸ਼ੀਅਨ ਅੱਛਾ ਕਿਤੇ ਨਾ ਕਿਤੇ ਨਜ਼ੀਰ ਜੀ ਇਹ ਵੀ ਤੁਹਾਡੇ ਉੱਪਰ ਕਹਿ ਲਈਏ ਕਿ ਲੋਕਾਂ ਦਾ ਸਵਾਲ ਖੜਦਾ ਰਿਹਾ ਕਿ ਤੁਹਾਡੀ ਰੀਚੇਬਿਲਟੀ ਐਕਸੈਸੀਬਿਲਟੀ ਜਿਹੜੀ ਹੈ ਕਾਫੀ ਘੱਟ ਰਹੀ ਹੈ ਆਮ ਤੁਸੀਂ ਕਿਉਂਕਿ ਹੋ ਸਕਦਾ ਮੇ ਬੀ ਤੁਹਾਡੇ ਡਿਊ ਟੂ ਯੂਅਰ ਪੋਰਟਫੋਲੀਓ ਤੁਸੀਂ ਕਾਫੀ ਬਿਜ਼ੀ ਰਹਿੰਦੇ ਹੋ ਤੁਸੀਂ ਲੱਗਦਾ ਹੁੰਦਾ ਸੀ ਤੁਹਾਨੂੰ ਕਦੀ ਜਾਂ ਇਹਨੂੰ ਓਵਰਕਮ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਕਿ ਕੰਸਰਨ ਜੇ ਆ ਰਿਹਾ ਤੇ ਇਹਦੇ ਨਾਲ ਡੀਲ ਕਰੀਏ ਨੋ ਬਿਲਕੁਲ ਤੁਸੀਂ ਠੀਕ ਕਹਿ ਰਹੇ ਵੀਰ ਜੀ ਇਟਸ ਵੈਰੀ ਟਫ ਜਦੋਂ ਤੁਸੀਂ ਐਮਪੀ ਵੀ ਹੋ ਤੇ ਮਿਨਿਸਟਰ ਵੀ ਹੋ ਕਿਉਂਕਿ ਯੂ ਹੈਵ ਮਲਟੀਪਲ ਰਿਸਪੋਂਸਿਬਿਲਿਟੀਜ਼ ਤੁਸੀਂ ਆਪਣੇ ਇਲਾਕੇ ਦੀ ਵੀ ਦੇਖਭਾਲ ਕਰਨੀ ਹੈ ਜਿੱਦਾਂ ਮੈਂ ਸ਼ੁਰੂ 'ਚ ਦੱਸਿਆ ਹੈ ਕਿ ਬੀਇੰਗ ਐਨ ਐਮਪੀ ਇਜ਼ ਮੋਰ ਇੰਪੋਰਟੈਂਟ ਬੀਇੰਗ ਰੈਪ੍ਰੈਜ਼ੈਂਟਿੰਗ ਮਿਸਿਸ ਸਾਗਾ ਮਾਲਟਨ ਇਜ਼ ਦ ਨੰਬਰ 1 ਪ੍ਰਾਇੋਰਟੀ ਪਰ ਜਦੋਂ ਇੱਦਾਂ ਪੈਂਡੈਮਿਕ ਹੁੰਦਾ ਆ ਤਾਂ ਤੁਹਾਨੂੰ ਫਿਰ ਮੁਲਕ ਦਾ ਫਿਕਰ ਹੁੰਦਾ ਆ ਤੁਹਾਨੂੰ ਆ ਕਿ ਵਟ ਕੈਨ ਵੀ ਡੂ ਐਂਡ ਅਸੀਂ ਇੰਡਸਟਰੀ ਨੂੰ ਮੋਬਲਾਈਜ਼ ਕੀਤਾ ਬਿਜ਼ਨਸ ਨਾਲ ਕੰਮ ਕਰਕੇ ਪਰਸਨਲ ਪ੍ਰੋਟੈਕਟਿਵ ਇਕੁਇਪਮੈਂਟ ਬਣਾਈ ਰਾਤੋ ਰਾਤ ਦਿਨਾਂ ਦੇ ਵਿੱਚ ਜਿੱਥੇ ਅਸੀਂ ਹੈਲਥ ਕੇਅਰ ਵਰਕਰ ਨੂੰ ਹੈਲਪ ਕੀਤਾ ਵੀ ਸੇਵ ਲਾਈਵ ਸੋ ਜੇ ਤੁਸੀਂ ਇਹਦੇ ਪ੍ਰੋਜੈਕਟ 'ਚ ਇਨਵੋਲਵ ਹੋ ਜਾਓ ਨੈਚੁਰਲੀ ਉਹ ਤੁਹਾਡਾ ਟਾਈਮ ਵੀ ਲੈਂਦਾ ਆ ਤੁਹਾਡੀ ਐਨਰਜੀ ਵੀ ਉੱਥੇ ਜਾਂਦੀ ਆ ਬਟ ਪੀਪਲ ਆਰ ਵੈਰੀ ਅੰਡਰਸਟੈਂਡਿੰਗ ਮੈਂ ਇੱਕ ਚੀਜ਼ ਮੰਨਦਾ ਹਾਂ ਕਿ ਜਿਹੜੇ ਆਪਣੇ ਇੱਥੇ ਲੋਕਲ ਕਮਿਊਨਿਟੀ ਵਿੱਚ ਲੋਕ ਰਹਿੰਦੇ ਆ ਦੇ ਆਰ ਵੈਰੀ ਵੈਰੀ ਅੰਡਰਸਟੈਂਡਿੰਗ ਐਂਡ ਆਮ ਵੈਰੀ ਬਲੈਸਡ ਹੈਵ ਅ ਵੈਰੀ ਗੁੱਡ ਟੀਮ
ਤੁਹਾਨੂੰ ਵੀ ਪਤਾ ਹੈ ਇਕੱਲਾ ਬੰਦਾ ਕੋਈ ਨਹੀਂ ਕੰਮ ਕਰ ਸਕਦਾ, ਤੁਹਾਨੂੰ ਯੂ ਨੀਡ ਅ ਸਟਰੋਂਗ ਟੀਮ। ਮੇਰੇ ਆਟੋਆ ਦੇ ਵਿੱਚ ਵੀ ਸਟਰੋਂਗ ਟੀਮ ਹੈ, ਇੱਥੇ ਲੋਕਲੀ ਵੀ ਬੜੀ ਸਟਰੋਂਗ ਟੀਮ ਹੈ ਜਿਹੜਾ ਮੇਰਾ ਸਾਥ ਦਿੰਦੀ ਹੈ। ਅੱਛਾ, ਤੁਸੀਂ ਕਿੱਦਾਂ ਮੈਨੇਜ ਕਿੱਦਾਂ ਕਰਦੇ ਰਹੇ ਹੋ ਇੰਨੇ ਜ਼ਿਆਦਾ ਅਲੱਗ ਅਲੱਗ ਜ਼ਿੰਮੇਵਾਰੀਆਂ ਸੀ, ਔਰ ਥਰੂ ਆਊਟ ਕੈਨੇਡਾ ਤੁਹਾਨੂੰ ਜਾਣਾ ਆਉਣਾ ਪੈਂਦਾ ਹੁੰਦਾ ਸੀ, ਫਿਰ ਆਪਣੀ ਕੰਸਟੀਚੁਐਂਸੀ ਦੀ ਗੱਲ ਕਰੀਏ ਜਾਂ ਫਿਰ ਅਲੱਗ ਅਲੱਗ ਜਿਹੜੀਆਂ ਵੀ ਤੁਹਾਡੇ ਕੋਲ ਪੋਜੀਸ਼ਨ ਸੀਗੀਆਂ, ਹਾਊ ਡਿਡ ਯੂ ਮੈਨੇਜ ਦੈਮ? ਇੱਕ ਤਾਂ ਐਕਸਪੀਰੀਅੰਸ ਵੀਰ ਜੀ, ਜਿੱਦਾਂ ਮੈਂ ਦੱਸਿਆ 17 ਸਾਲ ਵਿੱਚ ਅਸੀਂ ਬਹੁਤ ਕੁਝ ਸਿੱਖਦੇ ਹਾਂ, ਰਾਈਟ, ਯੂ ਲਰਨ ਐਵਰੀ ਈਅਰ, ਐਕਸਪੀਰੀਅੰਸ ਕਾਊਂਟਸ। ਦੂਜਾ ਆ, ਮੇਰੀ ਫੈਮਿਲੀ ਨੇ ਬੜਾ ਸਾਥ ਦਿੱਤਾ, ਮੈਂ ਆਪਣੀ ਵਾਈਫ ਦੀ ਜੇ ਗੱਲ ਕਰਾਂ, ਪਿਛਲੇ 1.5 ਸਾਲ ਤੋਂ ਘਰ ਆ ਬੱਚਿਆਂ ਦੇ ਨਾਲ, ਦੈਟ ਮੇਡ ਅ ਬਿਗ ਡਿਫਰੈਂਸ। ਜਿਵੇਂ ਕਿਤੇ ਵੀ ਬਾਹਰ ਜਾਣਾ ਹੋਵੇ ਜਾਂ ਮੈਂ ਘਰੋਂ ਵੀ ਕੰਮ ਕਰਦਾ ਹੋਵਾਂ, ਹੁਣ ਪਿਛਲੇ ਸਾਲ ਘਰੋਂ ਕੰਮ ਕੀਤਾ, ਮੈਂ ਕਮਰੇ 'ਚ ਬੰਦ ਕਰਕੇ ਇੰਟਰਵਿਊਜ਼ ਦੇ ਰਿਹਾ, ਤਿਆਰੀ ਕਰ ਰਿਹਾ, ਮੀਟਿੰਗ ਦੇ ਵਿੱਚ ਬਿਜ਼ੀ ਆ, ਪਰ ਮੈਨੂੰ ਪਤਾ ਹੈ ਕਿ ਮਾਈ ਡਾਟਰਸ ਆਰ ਟੇਕਿੰਗ ਕੇਅਰ ਆਫ, ਮਾਈ ਵਾਈਫ ਇਜ਼ ਗਿਵਿੰਗ ਦਮ 100% ਫੁੱਲ ਅਟੈਂਸ਼ਨ, ਸੋ ਦੈਟ ਹੈਲਪਸ ਅ ਲੋਟ ਵੀ ਜੀ। ਜੇ ਘਰ 'ਚ ਤੁਹਾਨੂੰ ਇਤਨੀ ਸਪੋਰਟ ਮਿਲੇ ਨਾ, ਇਟਸ ਈਜ਼ੀ ਟੂ ਡੂ ਯੋਰ ਜੋਬ। ਐਂਡ ਇਸ ਪੱਖੋਂ ਮੈਂ ਬਹੁਤ ਹੀ ਕਿਸਮਤ ਵਾਲਾ ਹਾਂ ਕਿ ਮੇਰੇ ਸਿਰਫ ਵਾਈਫ ਨਹੀਂ ਪਰ ਮੇਰੇ ਐਕਸਟੈਂਡਡ ਫੈਮਿਲੀ, ਮੇਰੇ ਪੇਰੈਂਟਸ, ਇਨ ਲਾਜ, ਕਜ਼ਨ, ਸਾਰੇ ਨੇ ਮੇਰਾ ਬੜਾ ਸਾਥ ਦਿੱਤਾ ਸ਼ੁਰੂ ਤੋਂ ਲਾ ਕੇ। ਐਂਡ ਇਹ ਪਰਿਵਾਰ ਦੇ ਨਾਲ ਜਿਹੜੀ ਫੈਮਿਲੀ ਸਪੋਰਟ ਆ, ਹੈਲਪਸ ਮੀ ਇਨੋਰਮਸਲੀ, ਐਂਡ ਦੈਟਸ ਵਾਈ ਮੈਂ ਸ਼ੁਰੂ 'ਚ ਗੱਲ ਕੀਤੀ ਕਿ ਦੇ ਸੈਕਰੀਫਾਈਸਡ ਅ ਲੋਟ। ਮੇਰੇ ਪਰਿਵਾਰ ਨੇ ਬਹੁਤ ਸੈਕਰੀਫਾਈਸ ਕੀਤਾ, ਐਂਡ ਆਈ ਫੀਲ ਕਿ ਇਟਸ ਟਾਈਮ ਫੋਰ ਮੀ ਨਾਊ ਟੂ ਸਟੈਪ ਅਪ ਐਂਡ ਬੀ ਅ ਬੈਟਰ ਡੈਡ। ਅੱਛਾ ਨਦੀ ਜੀ, ਇੱਕ ਚੀਜ਼ ਹੋਰ ਆਪਾਂ ਸ਼ਾਇਦ ਕਈ ਵਾਰੀ, ਚਲੋ ਆਫ ਦੀ ਈਅਰ ਵੀ ਗੱਲ ਜਦੋਂ ਕਿਤੇ ਤੁਹਾਡੇ ਨਾਲ ਗੱਲ ਕੀਤੀ ਹੋਏਗੀ ਤਾਂ ਜ਼ਿਕਰ ਇੱਕ ਛਿੜਦਾ ਹੁੰਦਾ ਕਿ ਯਾਰ ਨਵਦੀਪ ਹੋਣੀ ਮੇਨ ਸਟਰੀਮ ਪੋਲੀਟਿਕਸ ਨੂੰ ਉਹਨਾਂ ਨੇ ਪਹਿਲ ਦਿੱਤੀ ਹੈ, ਰੀਜਨਲ ਬੇਸਡ, ਭਾਈਚਾਰਾ ਬੇਸਡ, ਕਮਿਊਨਿਟੀ ਬੇਸਡ, ਸਾਡੇ ਆਪਣੇ, ਸਾਡੇ, ਸਾਡਾ ਸਾਡਾ ਪਰਿਵਾਰ, ਸਾਡਾ ਭਾਈਚਾਰਾ, ਸਾਡੇ ਲੋਕ, ਕਿੱਦਾਂ ਡਿਫਰੈਂਸ਼ੀਏਟ ਕਰਦੇ ਹੋ ਇਹਨਾਂ ਸਾਰੀਆਂ ਚੀਜ਼ਾਂ, ਤੁਸੀਂ ਕੀ ਮੰਨਦੇ ਹੋ? ਮੈਂ ਇੱਕੋ ਚੀਜ਼ ਨੂੰ ਮੰਨਦਾ ਜੀ, ਆਈ ਥਿੰਕ ਸਾਨੂੰ ਫਰਕ ਰੱਖਣਾ ਨਹੀਂ ਚਾਹੀਦਾ। ਜਦੋਂ ਤੁਹਾਡੇ ਨਾਲ ਗੱਲ ਕਰਦਾ, ਆਈ ਐਮ ਸਪੀਕਿੰਗ ਟੂ ਅ ਕੈਨੇਡੀਅਨ ਜਰਨਲਿਸਟ, ਆਈ ਐਮ ਨਾਟ ਸਪੀਕਿੰਗ ਟੂ ਅਨ ਆਪਣਾ ਜਰਨਲਿਸਟ। ਮੈਂ ਮਹਿਸੂਸ ਕਰਦਾ ਹਾਂ ਕਿ ਜਿਹੜੀ ਸਾਡੀ ਕਮਿਊਨਿਟੀ ਨੇ ਇੰਨੀ ਤਰੱਕੀ ਕੀਤੀ ਆ, that they're so well respected in Canada, and we're proud Canadians, but local politics does matter. See, bilkul theek keh rahe hain ke jere local issues ya local connections ya local lokan nal gallbaat karni bahut zaruri hai. A covid karke thoda difficult ho gaya kyunki hun koi function nahi, je tusi bahar nahi ja sakde, tusi lokan nal mil nahi sakde, but I hope jo restrictions nu lift kita jauga, we will have that opportunity to engage face to face with people. ਅੱਛਾ, ਕੁਛ ਲੋਕ ਇਹ ਵੀ ਐਲੀਗੇਸ਼ਨਸ ਵੀ ਕਹਿ ਲਈਏ ਜਾਂ ਕੰਸਰਨਸ ਕਹਿ ਲਈਏ ਜਾਂ ਸਵਾਲ ਖੜੇ ਕਰ ਰਹੇ ਨੇ ਕਿ ਨਵਦੀਪ ਹੋਰੀ ਜਿਹੜੀ ਇੱਕ ਤਰ੍ਹਾਂ ਦੇ ਨਾਲ ਕਵਰ ਕਰ ਰਹੇ ਨੇ ਆਪਣਾ, ਪਰ ਇਹਦੇ ਪਿੱਛੇ ਕੁਛ ਹੋਰ ਹੋ ਸਕਦਾ। ਬੜੀਆਂ ਸਾਰੀਆਂ ਗੱਲਾਂ ਹੋ ਰਹੀਆਂ ਨੇ ਕਿ ਕੋਈ ਸਿੱਧੇ ਸ਼ਬਦਾਂ 'ਚ ਜੇ ਗੱਲ ਕਰਨੀ ਹੋਵੇ, ਕੋਈ ਬਹੁਤ ਵੱਡਾ ਸਕੈਂਡਲ ਹੋ ਸਕਦਾ ਜੀ, ਕੋਈ ਕਹਿੰਦਾ ਜੀ ਕੋਈ ਕਿਸੇ ਤਰ੍ਹਾਂ ਦਾ ਬਹੁਤ ਵੱਡੀ ਤਲਵਾਰ ਲਟਕ ਰਹੀ ਹੋਣੀ ਆ ਜਾਂ ਜਸਟਿਨ ਟਰੂਡੋ ਹੋਰਾਂ ਨੇ ਕਹਿ ਦਿੱਤਾ ਹੋਣਾ, ਇਹ ਜਿਹੜੇ ਕਿਆਸ ਰਾਈਆਂ ਨੇ, ਕਿੰਨਾ ਕੁ ਇਹਦੇ ਨਾਲ ਸਹਿਮਤ ਹੋ? ਕਿਉਂਕਿ ਅਸੀਂ ਵੀ ਜੇਕਰ ਗੱਲ ਕਰਾਂਗੇ, ਅਸੀਂ ਲੋਕਾਂ ਦੇ ਕੋਲੋਂ ਸੁਣ ਕੇ ਇੱਧਰੋਂ ਉੱਧਰੋਂ ਜੋ ਪ੍ਰੈਡਿਕਸ਼ਨਸ ਚੱਲ ਰਹੀਆਂ ਨੇ, ਜੋ ਇਨ ਫਿਊਚਰ ਕੀ ਹੁੰਦਾ, ਅਸੀਂ ਉਹਦੇ 'ਤੇ ਵੀ ਗੱਲ ਕਰਾਂਗੇ, ਪਰ ਅੱਜ ਤੁਸੀਂ ਇਹਦੇ 'ਤੇ ਕੁਛ ਕਮੈਂਟ ਕਰਨਾ ਚਾਹੋ, ਕਿਉਂਕਿ ਬਹੁਤ ਵੱਡਾ ਸਵਾਲ ਹੈ। ਜਦੋਂ ਅਸੀਂ ਸੋਸ਼ਲ ਮੀਡੀਆ ਦੇਖ ਲਈਏ ਜਾਂ ਫਿਰ ਸਾਡੇ ਰੇਡੀਓ, ਟੀਵੀ ਚੈਨਲ, ਜਿੱਥੇ ਕਿਤੇ ਵੀ ਨਿਊਜ਼ ਪੇਪਰ, ਆਪੋ ਆਪਣੇ ਤਰੀਕੇ ਦੇ ਨਾਲ ਲੋਕ ਗੈਸ ਲਗਾ ਰਹੇ ਨੇ, ਤੁਸੀਂ ਕੁਛ ਉਹਦੇ 'ਤੇ ਕਹਿਣਾ ਚਾਹੋ? ਨੋ, ਬਿਲਕੁਲ, ਤੁਸੀਂ ਵੀਰ ਜੀ ਜਿਹੜੇ ਸਵਾਲ ਪੁੱਛਿਆ ਆ, ਕਾਮਨ ਸਵਾਲ ਮੈਨੂੰ ਕੱਲ ਵੀ ਪੁੱਛਿਆ ਸੀ ਮੀਡੀਆ ਨੇ, ਤੁਸੀਂ ਵੀ ਅੱਜ ਪੁੱਛ ਰਹੇ ਆ। ਹਾਂਜੀ, ਇੱਕ ਤੇ ਪਹਿਲੀ ਗੱਲ ਇਹ ਹੈ, ਆਈ ਹੈਵ ਨੋ ਜੋਬ ਲਾਈਨਡ ਅਪ। ਲੋਕਾਂ ਨੂੰ ਮੇਬੀ ਸੀਗਾ ਕਿ ਪੋਜੀਸ਼ਨ ਬਹੁਤ ਵੱਡੀ ਸਟਰੋਂਗ ਆ ਰਹੀ ਹੈ, ਲੋਕ ਜਿਹੜੀ ਲੋਕਾਂ ਦੀ ਸੇਵਾ ਕਰਨ ਦੀ, ਬੀਂਗ ਐਨ ਐਮ ਪੀ, ਇਹਦਾ ਕੋਈ ਬੈਟਰ ਪੋਜੀਸ਼ਨ ਨਹੀਂ। ਇਹ ਗੱਲ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਠੀਕ ਹੈ ਹੋਰ ਪੋਜੀਸ਼ਨਾਂ, ਟਾਈਟਲ, ਮੇਬੀ ਪੈਸੇ ਵੀ ਹੋਰ ਹੋਣ, ਪਰ ਜਿਹੜੇ ਲੋਕਾਂ ਨੂੰ ਸੇਵਾ ਕਰਨਾ, ਪਬਲਿਕ ਸਰਵਿਸ, to help your community, to help your neighbors, it is the best. It is jinni koi reason nahi. So ek gal main zarur kehna chahunda hai ki this was so amazing, this opportunity to serve people, it was something that I will always remember. Right. So theek hai, future ki kitne bhi koi job milti hai, it's never going to replicate this experience. Right. So mera bhav kehna hai ki main chuttiyan de vele, december de vele mann banaya si veer ji, so ਪਿਛਲੇ ਹਫ਼ਤੇ ਪ੍ਰਾਈਮ ਮਿਨਿਸਟਰ ਨੇ ਦੱਸਿਆ, ਕੱਲ ਅਨਾਊਂਸ ਕੀਤਾ, ਸੋ ਹੁਣ ਹੋਪਫੁਲੀ ਜਦੋਂ ਥੋੜਾ ਸੈਟਲ ਡਾਊਨ ਚੀਜ਼ਾਂ ਹੁਣ ਲੱਗੂਗੀਆਂ, ਆਈ ਵਿਲ ਸਟਾਰਟ ਥਿੰਕਿੰਗ ਅਬਾਊਟ ਦ ਨੈਕਸਟ ਸਟੈਪ, ਬਟ ਦੇਰ ਇਜ਼ ਨੋ ਨਥਿੰਗ ਲਾਈਨਡ ਅਪ ਅਫੀਸ਼ੀਅਲੀ। ਅੱਛਾ, ਮੈਂ ਦੁਬਾਰਾ ਸੁਣਨਾ ਚਾਹਾਂਗਾ, ਤੁਸੀਂ ਕਿਹਾ ਕਿ ਤੁਸੀਂ ਪ੍ਰਾਈਮ ਮਿਨਿਸਟਰ ਨੂੰ ਕੱਲ ਹੀ ਦੱਸਿਆ ਜੀ? ਪਿਛਲੇ ਹਫ਼ਤੇ ਮੰਡੇ ਦੱਸਿਆ ਸੀ, ਮੰਡੇ ਦੱਸਿਆ ਪ੍ਰਾਈਮ ਮਿਨਿਸਟਰ ਨੂੰ, ਕੱਲ ਮੇਰਾ ਭਾਵ ਕਹਿੰਦਾ ਸੀ ਕੱਲ ਅਫੀਸ਼ੀਅਲ ਪਬਲਿਕ ਚ ਆਇਆ। ਓਕੇ, ਸੋ ਜਸਟਿਨ ਟਰੂਡੋ ਹੋਰਾਂ ਦਾ ਰਿਐਕਸ਼ਨ ਕੀ ਸੀਗਾ ਜੀ ਜਦੋਂ ਤੁਸੀਂ ਉਹਨਾਂ ਨੂੰ ਇਹ ਗੱਲ ਕ
ਸੋ ਅਸੀਂ ਸੈਰ ਕਰਨ ਗਏ ਸੀਗੇ ਜਿੱਥੇ ਉਹ ਰੀਟੋ ਕਾਲਜ 'ਚ ਅਨਾਊਂਸਮੈਂਟ ਕਰਦੇ ਆ ਉੱਥੇ ਗਰਾਊਂਡ ਹੈਗੀ ਆ ਐਂਡ ਸਨੋਅ ਪੈ ਰਹੀ ਸੀਗੀ ਸੋ ਵੀ ਵਾਕਡ ਇਨ ਦ ਸਨੋਅ ਉਹਨਾਂ ਦੇ ਫਾਦਰ ਦੀ ਵੀ ਕਾਫੀ ਮਸ਼ਹੂਰ ਕਹਾਣੀ ਹੈ ਜਿੱਥੇ ਉਹਨਾਂ ਨੇ ਸਨੋਅ 'ਚ ਵਾਕ ਕਰਕੇ ਵੀ ਸਿਮਲਰ ਡਿਸੀਜਨ ਲਿਆ ਆਪਣੇ ਕਰੀਅਰ ਬਾਰੇ ਪ੍ਰਾਈਮ ਮਿਨਿਸਟਰ ਟਰੂਡੋ ਨੇ ਕੱਲ੍ਹ ਵੀ ਇਸ ਬਾਰੇ ਥੋੜ੍ਹਾ ਸ਼ੁਕਰ ਕੀਤਾ ਸੀ ਲੁੱਕ ਅਸੀਂ ਪ੍ਰੋਫੈਸ਼ਨਲ ਲੈਵਲ 'ਤੇ ਵੀ ਕੰਮ ਕਰਦੇ ਹਾਂ ਪਰ ਪਰਸਨਲੀ ਵੀ ਆਪਸ ਨੂੰ ਜਾਣਦੇ ਹਾਂ ਐਂਡ ਪ੍ਰੋਫੈਸ਼ਨਲੀ ਦੇਅਰ ਇਜ਼ ਨੋ ਡਾਊਟ ਦ ਪ੍ਰਾਈਮ ਮਿਨਿਸਟਰ ਵਾਸ ਸਰਪ੍ਰਾਈਜ਼ਡ and he wanted me to of course stay okay. but personal taur te he understood ke mere nan ki kripa how much they mean to me and how much I want to spend the time with them hanji unne apne bachche bare vi zikr kita apne pita ji bare vi zikr kita and so as he was pakhon kaafi galna baatan kitiyan and he was very understanding very supportive right and that's why my prime minister Trudeau day one to support karda hai bahut hi chinge te nek insaan hai bahut mehnat karde hai ਇਸ ਮੁਲਕ ਬਾਰੇ ਹਮੇਸ਼ਾ ਹੀ ਸੋਚਦੇ ਆ ਹੀ ਇਜ਼ ਅ ਗ੍ਰੇਟ ਵਿਜ਼ਨਰੀ ਜੇ ਤੁਸੀਂ ਕਲਾਈਮੇਟ ਚੇਂਜ ਦੀ ਗੱਲ ਕਰੋ ਇਕਾਨਮੀ ਦੀ ਗੱਲ ਕਰੋ ਤੁਸੀਂ ਇੰਡੀਜਨਸ ਫਾਇਲ ਦੀ ਗੱਲ ਕਰੋ ਹੁਣ ਵੀ ਤੁਸੀਂ ਪੈਂਡੈਮਿਕ ਚ ਦੇਖਿਆ ਕਿੰਨਾ ਲੋਕਾਂ ਨੂੰ ਪੈਸਾ ਦਿੱਤਾ ਸੋ ਜਾਨਾਂ ਬਚਣ ਤੇ ਲੋਕਾਂ ਦੀ ਜੋਬਸ ਬਚਣ ਹੀ ਰੀਅਲੀ ਇਜ਼ ਐਨ ਅਮੇਜ਼ਿੰਗ ਇੰਡੀਵਿਜੂਅਲ ਸੋ ਹੀ ਵਾਜ਼ ਵੈਰੀ ਸਪੋਰਟਿਵ ਆਫ ਮੀ ਐਂਡ ਬਟ ਹੀ ਅੰਡਰਸਟੂਡ ਮੇਰਾ ਭਾਵ ਕਹਿੰਦਾ ਆ ਕਿ ਠੀਕ ਹੈ ਮੇ ਬੀ ਉਹਨਾਂ ਨੂੰ ਗੱਲ ਚੰਗੀ ਨਾ ਲੱਗਦੀ ਹੋਵੇ ਬਟ ਹੀ ਵਾਜ਼ ਵੈਰੀ ਅੰਡਰ ਤੁਹਾਨੂੰ ਰੀਥਿੰਕ ਕਰਨ ਲਈ ਪੁੱਛ ਨਹੀਂ ਕੀਤਾ ਗਿਆ ਫੋਰਸ ਕੀਤਾ ਗਿਆ ਹੋਵੇ ਉਹਨਾਂ ਨੇ ਜਿੱਥੇ ਪਰਿਵਾਰ ਦੀ ਗੱਲ ਆਈ ਫੇਰ ਨਹੀਂ ਉਹਨਾਂ ਨੇ ਕੁਛ ਕਿਹਾ ਜਿੱਥੇ ਕਹਿੰਦਾ ਪਰਿਵਾਰ ਦੀ ਗੱਲ ਹੈ ਕਹਿੰਦਾ ਸੋਚ ਨਹੀਂ ਮੈਂ ਕਹਿੰਦਾ ਦਖਲ ਦੇਣਾ ਸੋ ਉਸ ਪੱਖੋਂ ਵੀ ਵੈਰੀ ਕੋਈ ਕਿਸੇ ਚੀਜ਼ ਕਿਸੇ ਤਰ੍ਹਾਂ ਦਾ ਰਿਗਰੈਟ ਰਿਹਾ ਹੋਵੇ ਨਵਦੀਪ ਬੈਂਸ ਹੋਰਾਂ ਨੂੰ ਇੰਨਾ ਲੰਬਾ ਸਮਾਂ ਜਿਹੜਾ ਤੁਹਾਡਾ ਪੋਲੀਟੀਕਲ ਕਰੀਅਰ ਰਿਹਾ ਪਛਤਾ ਰਹੇ ਹੋਵੋ ਜਾਂ ਰਿਗਰੈਟ ਕਰ ਰਹੇ ਹੋ ਕਿ ਯਾਰ ਕਾਸ਼ ਮੈਂ ਇਹ ਕਰ ਸਕਿਆ ਹੁੰਦਾ ਨਹੀਂ ਜੀ ਕਿਉਂਕਿ ਇਨਸਾਨ ਆ ਸੋ ਚੰਗੀਆਂ ਚੀਜ਼ਾਂ ਵੀ ਹੁੰਦੀਆਂ ਗਲਤੀਆਂ ਵੀ ਹੁੰਦੀਆਂ ਪਰ ਕੋਈ ਰਿਗਰੈਟ ਨਹੀਂ ਵੀ ਜੀ ਆਪਣੇ ਵੱਲੋਂ ਜਿੰਨੀ ਵੀ ਨੌਲੇਜ ਸੀ ਜਿੰਨੀ ਵੀ ਅੰਡਰਸਟੈਂਡਿੰਗ ਸੀ ਜਿੰਨੀ ਵੀ ਬੁੱਧੀ ਸੀਗੀ ਐਕਸਪੀਰੀਅੰਸ ਸੀਗੇ ਸੋਚ ਸੀਗੇ ਵਿਚਾਰ ਸੀਗੇ ਉਹਨਾਂ ਦੇ ਮੁਤਾਬਿਕ ਦਿਨ ਰਾਤ ਮਿਹਨਤ ਕੀਤੀ ਲੋਕਾਂ ਦੀ ਸੇਵਾ ਕੀਤੀ ਆਪਣੇ ਵੱਲੋਂ ਜਿੰਨੇ ਵੀ ਕਰ ਸਕਦਾ ਸੀ ਸੋ ਆਈ ਹੈਵ ਨੋ ਰਿਗਰੈਟ ਬਟ ਜਸਟ ਵੈਰੀ ਥੈਂਕਫੁਲ ਅਗੇਨ ਆਈ ਕੈਂਟ ਐਕਸਪ੍ਰੈਸ ਵੀ ਜੀ ਮੈਂ ਕਿੰਨਾ ਦੇਣ ਹਾਰ ਹੈ ਕਮਿਊਨਿਟੀ ਦਾ ਲੋਕਾਂ ਨੇ ਇੰਨਾ ਸਾਥ ਦਿੱਤਾ ਲੋਕਾਂ ਨੇ ਇੰਨੀ ਮਿਹਨਤ ਕੀਤੀ ਆ ਮੈਂ ਸਾਰੀ ਉਮਰ ਨਹੀਂ ਆਈ ਮੀਨ ਡੈਟ ਇਜ਼ ਫੋਰ ਲਾਈਫ ਮੇਰਾ ਭਾਵ ਕਹਿੰਦਾ ਹੈ ਕਿ ਆਈ ਐਮ ਸੋ ਗ੍ਰੇਟਫੁਲ ਟੂ ਦ ਕਮਿਊਨਿਟੀ ਸੋ ਥੈਂਕਫੁਲ ਐਂਡ ਸੋ ਐਕਸਾਈਟਡ ਕਿਉਂਕਿ ਹੁਣ ਮੈਂ ਤਾਂ ਜਾ ਰਿਹਾ ਹਾਂ ਪਰ ਜਿਹੜੀ ਨੈਕਸਟ ਜਨਰੇਸ਼ਨ ਆ ਰਹੀ ਆ ਮੈਨੂੰ ਆਉਣਾ ਮੌਕਾ ਮਿਲਿਆ ਟੂ ਟਾਕ ਟੂ ਸੋ ਮੈਨੀ ਯੰਗ ਪੀਪਲ ਦੇ ਆਰ ਸੋ ਟੈਲੈਂਟਡ ਸੋ ਸਮਾਰਟ ਸੋ ਗਿਫਟਡ ਦੇ ਆਰ ਸੋ ਪ੍ਰੋਗਰੈਸਿਵ ਦੇ ਕੇਅਰ ਸੋ ਮਚ ਅਬਾਊਟ ਦ ਕਮਿਊਨਿਟੀ ਦੈਟ ਜਿਹੜੀ ਸਾਡੀ ਹੁਣ ਫਿਊਚਰ ਲੀਡਰਸ਼ਿਪ ਆ ਰਹੀ ਹੈ ਪੋਲਿਟਿਕਸ ਦੇ ਵਿੱਚ ਇਜ਼ ਵੈਰੀ ਪ੍ਰੋਮਿਸਿੰਗ ਓਕੇ ਤੇ ਅੱਛਾ ਜਾਂਦੇ ਜਾਂਦੇ ਅਖੀਰ ਦੇ ਵਿੱਚ ਜੇਕਰ ਆਪਣੇ ਹੁਣ ਤੱਕ ਦੇ ਜਿਹੜੇ ਸਫ਼ਰ ਦੀ ਜੇ ਗੱਲ ਕਰੀਏ ਤਾਂ ਸਭ ਤੋਂ ਵੱਡੀ ਅਚੀਵਮੈਂਟ ਕਿਹੜੀ ਮੰਨਦੇ ਹੋ ਸਭ ਤੋਂ ਵੱਡਾ ਖੁਸ਼ੀ ਦਾ ਜਾਂ ਇਸ ਤਰ੍ਹਾਂ ਦਾ ਕੋਈ ਮੂਮੈਂਟ ਰਿਹਾ ਹੋਵੇ ਕਿ ਹਾਂਜੀ ਮੈਂ ਹੁਣ ਜਿਸ ਸਟੇਜ 'ਤੇ ਜਾ ਕੇ ਆਪਣੇ ਆਪ ਨੂੰ ਇਸ ਲਾਈਨ ਤੋਂ ਹੁਣ ਅਲੱਗ ਕਰਨ ਲੱਗੇ ਹਾਂ ਤਾਂ ਸਕੂਨ ਹੈ ਇੱਕ ਜੇਕਰ ਕੱਲ੍ਹ ਨੂੰ ਕਿਤੇ ਸ਼ੀਸ਼ੇ ਦੇ ਸਾਹਮਣੇ ਖੜੇ ਹੋਵੋ ਤਾਂ ਤਸੱਲੀ ਹੋਏਗੀ ਯਾ ਇੱਕ ਇੱਕ ਚੀਜ਼ ਮੇਰੇ ਮਨ 'ਚ ਹੈਗੀ ਹੈ ਕਿ ਮੈਂ ਸਿਆਸਤ ਦੀ ਕਾਹਤੇ ਬੜਿਆ ਸੀ ਤਾਂ ਮੈਨੂੰ ਆਪਣੇ ਪਿਤਾ ਜੀ ਦੀ ਕਹਾਣੀ ਮੈਂ ਕਾਫੀ ਮੈਂਸ਼ਨ ਕੀਤੀ ਹੈ ਮੈਂ ਕੱਲ੍ਹ ਵੀ ਕਿਹਾ ਸੀਗਾ ਕਿ ਸਨ ਆਫ ਅ ਕੈਬਨਟ ਮੇਕਰ ਇਜ਼ ਇਨ ਦ ਫੈਡਰਲ ਕੈਬਨਟ ਉਹਦਾ ਮਤਲਬ ਇਹ ਕਹਿੰਦਾ ਸੀਗਾ ਕਿ ਜੇ ਤੁਸੀਂ ਮੇਰੇ ਪਿਤਾ ਜੀ ਦੀ ਕਹਾਣੀ ਬਾਰੇ ਪੜ੍ਹਦੇ ਹੋ ਤਾਂ ਇਹ ਸਿਰਫ ਮੇਰੇ ਪਿਤਾ ਜੀ ਦੀ ਨਹੀਂ ਪਰ ਘਰ ਘਰ ਦੀ ਕਹਾਣੀ ਆ ਲੋਕ ਇੱਥੇ ਆਉਂਦੇ ਆ ਵੈਰੀ ਲਿਮਿਟਡ ਮੀਨ ਉਦੋਂ ਜਦੋਂ ਮੇਰੇ ਫਾਦਰ ਸਾਹਿਬ ਆਏ ਸੀਗੇ ਇਨ ਦਾ 1970s $5 ਸੀਗੇ ਉਹਨਾਂ ਦੀ ਜੇਬ ਦੇ ਵਿੱਚ ਤੇ ਉਹਨਾਂ ਨੇ ਮਿਹਨਤ ਕੀਤੀ ਤਰੱਕੀ ਕੀਤੀ ਹੁਣ ਵਧੀਆ ਰਿਟਾਇਰਮੈਂਟ 'ਚ ਉਹ ਰਹਿ ਰਹੇ ਆ ਬੱਚਿਆਂ ਨੂੰ ਵੀ ਹਰ ਤਰ੍ਹਾਂ ਦਾ ਮੌਕਾ ਮਿਲਿਆ ਇਟ ਇਜ਼ ਆਲ ਬਿਕੋਜ਼ ਆਫ ਕੈਨੇਡਾ ਜਿਹੜੀ ਸਾਰੀਆਂ ਸਾਨੂੰ ਚੀਜ਼ਾਂ ਮਿਲੀਆਂ ਨਾ ਏ ਟੂ ਜ਼ੈਡ ਕੋਈ ਵੀ ਚੀਜ਼ ਦੇਖੋ ਸਾਨੂੰ ਮੁਲਕ ਕਰਕੇ ਮਿਲੀਆਂ ਸਭ ਤੋਂ ਵਧੀਆ ਮੁਲਕ ਇਟਸ ਨਾਟ ਪਰਫੈਕਟ ਮੈਂ ਮੰਨਦਾ ਹੈ ਕਿ ਸਾਨੂੰ ਕਾਫੀ ਇੰਪਰੂਵਮੈਂਟ ਕਰਨੀ ਪੈਣੀ ਹੈ ਦੈਟਸ ਵਾਈ ਆਈ ਐਮ ਇਨਵੋਲਵ ਇਨ ਪੋਲਿਟਿਕਸ ਬਟ ਇਟ ਇਜ਼ ਦ ਬੈਸਟ ਕੰਟਰੀ ਬਹੁਤ ਵਧੀਆ ਮੁਲਕ ਆ ਐਂਡ ਜਦੋਂ ਮੈਂ ਪੋਲਿਟਿਕਸ ਵਿੱਚ ਬੜਿਆ ਸੀਗਾ ਮੇਰਾ ਇਹੀ ਨਿਸ਼ਾਨਾ ਸੀ ਮਨ 'ਚ ਕਿ ਜੇ ਮੇਰੇ ਪਿਤਾ ਜੀ ਨੂੰ ਤੇ ਮੈਨੂੰ ਤੇ ਮੇਰੇ ਭਰਾ ਨੂੰ ਤੇ ਮੇਰੇ ਪਰਿਵਾਰ ਨੂੰ ਮੇਰੇ ਮਾਤਾ ਜੀ ਨੂੰ ਸਾਨੂੰ ਇੰਨੇ ਵਧੀਆ ਮੌਕੇ ਮਿਲੇ ਆ ਹੋਰਾਂ ਨੂੰ ਵੀ ਮਿਲਣੇ ਚਾਹੀਦੇ ਆ ਸੋ ਜਿਹੜਾ ਸਾਡਾ ਗਵਰਨਮੈਂਟ ਇਕਨੋਮਿਕ ਪਲਾਨ ਸੀਗਾ ਤੇ ਇਨੋਵੇਸ਼ਨ ਸਕਿੱਲਸ ਪਲਾਨ ਜਿਹੜੇ ਮੈਂ ਪਿਛਲੇ 5 ਸਾਲ ਤੋਂ ਇਕਨੋਮਿਕ ਪਲਾਨ ਨੂੰ ਇੰਪਲੀਮੈਂਟ ਕਰਦਾ ਰਿਹਾ ਜਿਸ ਦੇ ਨਾਲ ਕੋਵਿਡ ਤੋਂ ਪਹਿਲਾਂ ਲੋ ਅਨਇੰਪਲੋਇਮੈਂਟ ਰੈਕਡ ਲੋ ਅਨਇੰਪਲੋਇਮੈਂਟ 5.4% ਓਵਰ ਅ ਮਿਲੀਅਨ ਜੋਬਸ ਕ੍ਰੀਏਟਿਡ ਆਈ ਥਿੰਕ ਦੈਟਸ ਅ ਬਿਗ ਅਚੀਵਮੈਂਟ ਕਿਉਂਕਿ ਇਹੀ ਲੋਕਾਂ ਦਾ ਸੁਪਨਾ ਹੁੰਦਾ ਸਪੈਸ਼ਲੀ ਜਿਹੜੇ ਨਵੇਂ ਨਵੇਂ ਇੱਥੇ ਆਉਂਦੇ ਆ ਉਹ ਆਉਂਦੇ ਆ ਫੋਰ ਬੈਟਰ ਇਕਨੋਮਿਕ ਓਪਰਚੁਨਿਟੀਜ਼ ਫੋਰ ਦੈਮਸੈਲਵਸ ਫੋਰ ਦੇਅਰ ਕਿਡਸ ਤੇ ਜਿਹੜੇ ਲੋਕ ਇੱਥੇ ਰਹਿੰਦੇ ਆ ਉਹਨਾਂ ਦਾ ਵੀ ਇਹ ਸੁਪਨਾ ਹੈ ਕਿ ਸਾਨੂੰ ਵੀ ਵਧੀਆ ਮੌਕਾ ਮਿਲੇ ਗੁੱਡ ਕੁਆਲਿਟੀ ਆਫ ਲਾਈਫ ਹੋਵੇ ਤੇ ਸਾਡੇ ਬੱਚਿਆਂ ਨੂੰ ਵੀ ਕੱਲ੍ਹ ਨੂੰ ਮੌਕਾ ਮਿਲੇ ਸੋ ਜਿਹੜੀ ਮੈਂ ਪਾਲਿਸੀਜ਼ ਕੀਤੀਆਂ ਪੇਸ਼ ਮੈਂ ਮਹਿਸੂਸ ਕਰਦਾ ਹਾਂ ਦੇ ਵਿਲ ਬੈਨੀਫਿਟ ਕੈਨੇਡੀਅਨਸ ਫੋਰ ਈਅਰਸ ਐਂਡ ਈਅਰਸ ਟੂ ਕਮ ਰਾਈਟ
ਸੋ ਨਵਦੀਪ ਜੀ ਬਹੁਤ ਮਿਹਰਬਾਨੀ ਸਰ, ਥੈਂਕ ਯੂ ਸੋ ਮੱਚ। ਅਤੇ ਤੁਹਾਡੀ ਜਿਹੜੀ ਲੈਗੇਸੀ ਦੀ ਗੱਲ ਕਰਦੇ ਹਾਂ ਜਾਂ ਜਿੱਥੇ ਬੇਸ਼ੱਕ ਆਪਾਂ ਇਹ ਵੀ ਗੱਲ ਕਰਦੇ ਹਾਂ ਕਿ ਅਸੀਂ ਮੀਡੀਆ 'ਚ ਹੁੰਦੇ ਹੋਏ ਤੁਹਾਡੇ ਲਈ ਤੁਹਾਡੇ ਬਾਰੇ ਜਾਂ ਓਵਰਆਲ ਵੀ ਜਦੋਂ ਕਿਤੇ ਜ਼ਿਕਰ ਸੁਣਦੇ ਰਹੇ ਹਾਂ ਤਾਂ ਹਰ ਤਰ੍ਹਾਂ ਦੀ ਜਿਹੜੀ ਖਬਰ ਹੈ, ਹਰ ਤਰ੍ਹਾਂ ਦੀ ਓਪੀਨੀਅਨ ਹੈ, ਉਹ ਵੀ ਤੁਹਾਡੇ ਵੀ ਔਰ ਸਾਡੇ ਵੀ ਸਾਹਮਣੇ ਆਉਂਦੀ ਰਹੀ ਹੈ। ਪਰ ਅਗੇਨ ਉਹਨਾਂ ਸਾਰੀਆਂ ਗੱਲਾਂ ਨੂੰ ਮੈਂ ਕੱਲ੍ਹ ਵੀ ਗੱਲ ਕਰ ਰਿਹਾ ਸੀ ਜਦੋਂ ਸਾਡੀ ਗੱਲ ਚੱਲਦੀ, ਕਿ ਅਸੀਂ ਮੰਨ ਲੈਂਦੇ ਹਾਂ ਕਿ ਨਵਦੀਪ ਹੋਰਾਂ ਨੇ ਬਹੁਤ ਮਿਸਟੇਕਸ ਕੀਤੀਆਂ ਹੋਣਗੀਆਂ, ਕਿਤੇ ਨਾ ਕਿਤੇ ਪੋਲੀਟੀਕਲ ਤੌਰ ਦੇ ਉੱਤੇ ਵੀ ਤੁਸੀਂ ਕੁਛ ਜਿਹੜੇ ਲੋਕਾਂ ਨੇ ਤੁਹਾਡੇ ਤੋਂ ਉਮੀਦਾਂ ਰੱਖੀਆਂ ਹੋਣਗੀਆਂ ਉਹਨਾਂ ਨੂੰ ਪੂਰਾ ਨਹੀਂ ਕਰ ਸਕੇ ਹੋਵੋਗੇ। ਪਰ ਜਾਂਦੇ ਜਾਂਦੇ ਜੇਕਰ ਤੁਸੀਂ ਆਪਣੇ ਸ਼ਬਦਾਂ 'ਚ ਦੱਸਣਾ ਚਾਹੋ ਕਿ ਨਵਦੀਪ ਹੋਰੀ ਆਪਣੇ ਆਪ 'ਚ ਕੀ ਸੋਚ ਕੇ ਇਹ ਸਾਰਾ ਕੁਛ ਹੁਣ ਛੱਡ ਕੇ ਚੱਲੇ ਆ, ਕਿ ਕੀ ਇਹ ਹੁਣ ਤੱਕ ਦਾ ਜਿਹੜਾ ਤੁਹਾਡਾ ਕਰੀਅਰ ਸੀਗਾ ਉਹਦੇ ਤੋਂ ਪੂਰੇ ਸੈਟਿਸਫਾਈਡ ਹੋ ਕੇ ਛੱਡ ਕੇ ਚੱਲੇ ਹੋ, ਜਾਂ ਸਿਰਫ ਇੱਕ ਜਿੱਦਾਂ ਇਹ ਟਰਨਿੰਗ ਪੁਆਇੰਟ ਦੀ ਤਰ੍ਹਾਂ ਲਾਈਫ ਦੇ ਵਿੱਚ ਇੱਕ ਪਰਿਵਾਰ ਨੂੰ ਜਿਵੇਂ ਤੁਸੀਂ ਦੱਸਿਆ ਕਿ ਟਾਈਮ ਦੇਣ ਦੇ ਲਈ ਸਿਰਫ ਉਸ ਕਰਕੇ ਛੱਡਣਾ ਪੈ ਰਿਹਾ, ਸੋ ਸੈਟਿਸਫਾਈਡ ਹੋ ਹੁਣ ਤੱਕ ਜੋ ਕੁਛ ਹੋਇਆ? ਮੈਂ ਵੀਰ ਜੀ ਬੜਾ ਭਾਗਾਂ ਵਾਲਾ ਆ, ਬੜਾ ਕਿਸਮਤ ਵਾਲਾ ਆ ਕਿ ਮੈਨੂੰ ਲੋਕਾਂ ਨੇ ਇਹ ਮੌਕਾ ਦਿੱਤਾ। ਆਈ ਐਮ ਸੋ ਸੋ ਫੋਰਚੂਨੇਟ ਦੈਟ ਆਈ ਹੈਡ ਦਿਸ ਓਪਰਚੁਨਿਟੀ ਟੂ ਸਰਵ ਮਿਸਿਸਾਗਾ ਮਾਊਂਟਨ, ਟੂ ਸਰਵ ਕੈਨੇਡੀਅਨਸ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਮੈਂਸ਼ਨ ਕੀਤਾ ਸੀ, ਇਟਸ ਅ ਡ੍ਰੀਮ ਜੋਬ। ਐਂਡ ਤੁਸੀਂ ਬਿਲਕੁਲ ਠੀਕ ਕਹਿ ਰਹੇ ਹਾਂ, ਅਸੀਂ ਇਨਸਾਨ ਹਾਂ, ਚੰਗੇ ਕੰਮ ਵੀ ਹੁੰਦੇ, ਮਾੜੇ ਵੀ ਹੁੰਦੇ, ਗਲਤੀਆਂ ਵੀ ਹੁੰਦੀਆਂ, ਕੋਈ ਵੀ ਇਨਸਾਨ ਪਰਫੈਕਟ ਨਹੀਂਗਾ। ਬਟ ਸੋ ਸੋ ਬਲੈਸਡ ਟੂ ਬੀ ਅ ਕੈਨੇਡੀਅਨ, ਸੋ ਬਲੈਸਡ ਟੂ ਸਰਵ ਕੈਨੇਡੀਅਨ। ਐਂਡ ਮੇਰਾ ਇਹੀ ਨਿਸ਼ਾਨਾ ਸੀਗਾ ਟੂ ਇੰਪਰੂਵ ਥਿੰਗਸ ਐਂਡ ਲੀਵ ਦ ਵਰਲਡ ਅ ਲਿਟਲ ਬਿਟ ਬੈਟਰ ਫੋਰ ਦ ਨੈਕਸਟ ਜਨਰੇਸ਼ਨ। ਐਂਡ ਉਸ ਪੱਖੋਂ ਆਈ ਥਿੰਕ ਵੀ ਹੈਵ ਡੈਫੀਨਿਟਲੀ ਮੂਵਡ ਇਨ ਦ ਰਾਈਟ ਡਾਇਰੈਕਸ਼ਨ। ਸਰ ਬਹੁਤ ਮਿਹਰਬਾਨੀ, ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੁਹਾਡੇ ਪਰਿਵਾਰ ਦੇ ਲਈ, ਤੁਹਾਡੇ ਲਈ, ਆਉਣ ਵਾਲੇ ਟਾਈਮ ਦੇ ਲਈ, ਤੁਹਾਡੇ ਫਿਊਚਰ ਦੇ ਲਈ, ਜੋ ਵੀ ਤੁਸੀਂ ਪਲਾਨ ਕਰ ਰਹੇ ਹੋ ਜਿਸ ਤਰ੍ਹਾਂ ਦਾ ਵੀ ਹੋਵੇ, ਤੁਹਾਡੇ ਲਈ ਬਹੁਤ ਸ਼ੁਭਕਾਮਨਾਵਾਂ। ਅਤੇ ਅੱਜ ਜਿੱਥੇ ਲੋਹੜੀ ਦਾ ਵੀ ਪਵਿੱਤਰ ਤਿਉਹਾਰ ਹੈ, ਸੋ ਤੁਹਾਨੂੰ ਲੋਹੜੀ ਦੀਆਂ ਵੀ ਜਿੱਥੇ ਸ਼ੁਭਕਾਮਨਾਵਾਂ, ਮੁਬਾਰਕਬਾਦ। ਅਤੇ ਤੁਹਾਡੇ ਕਰੀਅਰ ਦੇ ਲਈ ਵੀ ਕੁਛ ਹੋਰ ਕਹਿਣਾ ਚਾਹੋਗੇ? ਨੋ, ਥੈਂਕ ਯੂ ਵੈਰੀ ਮੱਚ ਵੀਰ ਜੀ, ਇਟ ਵਾਸ ਅ ਪਲੇਜ਼ਰ ਟੂ ਹੈਵ ਦਿਸ ਕਨਵਰਸੇਸ਼ਨ ਵਿਦ ਯੂ। ਐਂਡ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮੈਂ ਮਿਸਿਸ ਆਗਾ 'ਚ ਹੀ ਰਹਿੰਦਾ ਜੀ, ਇੱਥੇ ਮੇਰੇ ਟਾਈਮ ਜ਼ਿਆਦਾ ਮਿਲੇਗਾ। ਹਾਂ, ਸੋ ਮੈਂ ਨਹੀਂ, ਮੇਰਾ ਭਾਵ ਕਹਿੰਦਾ ਮੈਂ ਇੱਥੇ ਲੋਕਲ ਕਮਿਊਨਿਟੀ ਵਿੱਚ ਰਹੂੰਗਾ, ਇਨਵੋਲਵਡ ਇਨ ਦ ਕਮਿਊਨਿਟੀ। ਜਿੱਥੇ ਵੀ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਲੋਕਲੀ, ਮੈਂ ਜ਼ਰੂਰ ਕਰੂੰਗਾ, ਬਿਕਾਜ਼ ਆਈ ਕੇਅਰ ਵੈਰੀ ਮੱਚ ਅਬਾਊਟ ਦ ਪੀਪਲ ਹੇਅਰ। ਐਂਡ ਆਈ ਵਾਂਟ ਟੂ ਥੈਂਕ ਅ ਲੋਟ ਆਫ ਪੀਪਲ। ਤਾਂ ਹੌਲੀ ਹੌਲੀ ਜਿੱਦਾਂ ਕੋਵਿਡ ਰਿਸਟ੍ਰਿਕਸ਼ਨਸ ਨੂੰ ਲਿਫਟ ਕੀਤਾ ਜਾਊਗਾ, I will get a chance to meet people face to face and thank them as well. So assi eh vi ummeed rakhange ki aun wale dinan ch since jadon tak tusi hun ajje apni is MP ship de utte ta maujood ho, apne constituents layi vi hazir ho, te us karke is time de andar andar tuhade kolon hor vi aun wale time ch jehde tuhade political experiences ne unhan nu sade listeners tak, apne darshakan tak kise na kise roop ch sanjhe karde rahiye. Bahut meharbani vire. Okay ji, sat sri akal ji, sat sri akal. So dosto, eh san Navdeep Maisuri jinhan ne beete kal ek bahut vaddi announcement kiti jehde vich unhan ne keha ki oh siyasat ton sanyas le rahe ne. ਸੋ ਉਹਨਾਂ ਦੇ ਇਸ ਫੈਸਲੇ ਦੇ ਬਾਰੇ 'ਚ ਕੀ ਗੱਲਾਂ ਬਾਤਾਂ ਹੋ ਰਹੀਆਂ ਨੇ, ਜਾਂ ਕਮਿਊਨਿਟੀ ਕੀ ਸੋਚਦੀ ਹੈ, ਲੋਕ ਕੀ ਸੋਚਦੇ ਨੇ, ਉਹਨਾਂ ਦੇ ਓਪੋਨੈਂਟਸ ਕੀ ਸੋਚਦੇ ਨੇ, ਉਹਨਾਂ ਸਾਰੀਆਂ ਗੱਲਾਂ ਦੇ ਜਵਾਬ ਦਿੰਦੇ ਹੋਏ ਉਹਨਾਂ ਨੇ ਕੁਛ ਆਪਣੇ ਪੁਆਇੰਟ ਸਾਂਝੇ ਕੀਤੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਹੋਣੀ ਹੈ। ਕੁਛ ਇੱਕ ਸੰਦੇਸ਼ 'ਤੇ ਫਿਰ ਉਸ ਤੋਂ ਬਾਅਦ ਦੁਬਾਰਾ ਜੁੜਦੇ ਹਾਂ ਹਰਜਿੰਦਰ ਗਿੱਲ ਸ਼ੋਅ 350 AM ਹੈ ਤਾਂ ਵਪਾਰ ਹੈ। ਆਪਣਾ ਬਿਜ਼ਨਸ ਪ੍ਰਮੋਟ ਕਰਨ ਲਈ ਸੰਪਰਕ ਕਰੋ 647-4000-68-62 ਜੀ ਮੀਡੀਆ ਗਰੁੱਪ। For all our latest updates, please subscribe G Media Group YouTube channel and press the bell icon.